ਜਵਾਨੀ ਜਵਾਨੀ ਹੈ ਨਾ ਹਲਾ ਹੁਣ ਬਸ ਬਸ ਬੀਬੀ ਬਸ ਇਹ ਦਾਂ ਲਿਖ ਨਹੀਂ ਰਿਹਾ ਕਿਆ ਕਰ ਰਹੇ ਅੱਜ ਦਾਂ ਤੇਣਾ ਜਾ ਦਾਂ ਉਧਰ ਗਏ ਜੀ ਬਿਸਮਿਲ੍ਲਾਹਿਰ ਰਹਿਮਾਨ ਰਹੀਮ ਅਸਲਾਮ ਅਲੈਕੁਮ ਉਮੀਦ ਕਰਨਾ ਸਾਰੇ ਭੈਣਾਂ ਭਰਾ ਠੀਕ ਠਾਕ ਉਸੋ ਅੱਜ ਮਾਸ਼ਾ ਲੈ ਕੇ ਨਵਾਂ ਮਿਲਾ ਕੇ ਨਹੀਂ ਸੁਣੀ ਖਿਦਮਤ ਹੀ ਹਾਜ਼ਰ ਹਾਂ ਸਾਰੇ ਤੋਂ ਪਹਿਲਾਂ ਚੈਨਲ ਨਵੇਂ ਭੈਣਾਂ ਭਰਾ ਇਹਨਾਂ ਨੂੰ ਗੁਜ਼ਾਰਿਸ਼ ਕੀ ਸਾਡੇ ਚੈਨਲ ਕੇ ਲਾਜ਼ਮੀ ਸਬਸਕ੍ਰਾਈਬ ਕਰਿਆ ਅਤੇ ਸਾਡੀ ਵੀਡੀਓ ਕੀ ਲਾਜ਼ਮੀ ਸ਼ੇਅਰ ਕਰਿਆ ਅੱਜ ਨਾਲ ਜਿਹੜਾ ਸਾਡਾ ਵਿਲਾਗ ਆ ਉਹ ਕਰਨੇ ਸ਼ੁਰੂ ਸਾਰੇ ਤੋਂ ਪਹਿਲਾਂ ਜਨਾਬ ਵਾਲੀ ਅੱਜ ਸਾਰੇ ਤੱਕਣੇ ਵਾਲੇ ਭੈਣਾਂ ਭਰਾ ਕਿ ਮਾੜੀ ਤਰਫੋਂ ਜੁੰਮਾ ਮੁਬਾਰਕ ਕੀਆਂ ਗਿਆ ਜੁੰਮੇ ਨੂੰ ਦਿਨ ਆ ਅਤੇ ਸਾਰੇ ਭੈਣਾਂ ਭਰਾ ਕੀ ਜੁੰਮਾ ਮੁਬਾਰਕ ਉਸ ਤੋਂ ਬਾਅਦ ਜਿਹੜਾ ਅੱਜ ਨਾਲ ਵਿਲਾਗ ਆ ਉਹ ਸ਼ੁਰੂ ਕਰਨੇ ਆ ਕਿ ਕੱਲ੍ਹ ਗਿਆ ਸਾਂ ਜਨਾਬ ਵਾਲੀ ਸ਼ਕਰਾ ਕੋਠਲੀ ਉੱਥੇ ਵੀਡੀਓ ਬਣਾਈ ਹੈ ਜਾਣੇ ਸੁਣੇ ਜਿਹੜੀ ਰੋਡਾਂ ਦੀ ਸੁਰਤ ਆ ਸੀ ਉਹ ਵੀ ਦੱਸੀ ਹੈ ਇਤਨੀ ਹੀ ਖਤਰੇ ਵਾਲੀ ਜਗ੍ਹਾ ਜਿਹਨਾਂ ਕੋਈ ਜਿਸਨਾਂ ਕੋਈ ਅੰਦਾਜ਼ਾ ਨਹੀਂ ਆ ਉਹਨਾਂ ਨੇ ਰੋਡਾਂ ਸ਼ਕਰਾ ਕੋਠਲੀ ਸਿਆ ਜਿਹੜੀ ਜਾਣੀਆਂ ਨਾ ਬੜੀਆਂ ਇਹ ਖਤਰਨਾਕ ਰੋਡਾਂ ਹੀ ਆ ਅਸਲ ਵਿੱਚ ਉੱਥੇ ਮੈਂ ਗਿਆ ਤਾਂ ਮਿਗੀ ਜਨਾਬ ਵਾਲੀ ਇਲਾ ਲੱਕਾ ਹੀ ਕਿਹਾ ਪੂਰੇ ਜਿਸਮਾਂ ਕੀ ਤਕਰੀਬਨ ਦਰ ਨਿਕਲਣਾ ਪਿਆ ਅਸਲੀ ਖੱਡੇ ਇਤਨੇ ਅਸੀਂ ਜਿਸਮਾਂ ਕੋਈ ਹਿਸਾਬ ਨਹੀਂ ਆ ਇਤਨੇ ਅਸੀਂ ਜਾਣੇ ਅਸ਼ੀਆਂ ਜੰਬ ਲਏ ਨਾ ਜਿਸਮਾਂ ਕੋਈ ਵੀ ਅੰਦਾਜ਼ਾ ਨਹੀਂ ਅਸਾਂ ਵੀਡੀਓ ਤਾਂ ਬਣਾਈ ਹੈ ਉਸਨੇ ਦੱਸੀ ਹੈ ਕਿ ਉੱਥੇ ਨੇ ਜਿਹੜੀ ਰੋਡਾਂ ਦੀ ਸੁਰਤ ਆਲੀ ਕਾਫੀ ਖਰਾਬੀ ਲਾ ਇਤਨੀ ਸਖਤ ਸਿਹਤ ਖਰਾਬੀ ਜਿਸਮਾਂ ਕੋਈ ਅੰਦਾਜ਼ਾ ਨਹੀਂ ਸੁਬਹ ਸੁਬਹ ਟਾਈਮ ਸੀ ਘਰੋਂ ਭੇਜਿਆ ਨੇ ਘਰੋਂ ਭੇਜਿਆ ਨੇ ਜਾ ਕੇ ਉੱਪਰ ਗਈਆਂ ਲੈ ਜਿੱਥੋਂ ਉੱਪਰ ਸਾਡਾ ਦਰੂਠਾ ਦਰੂਠਾ ਵਿੱਚ ਮੈਂ ਚਲੋ ਆ ਕੇ ਵਿਲਾ ਕੇ ਸਟਾਰਟ ਕਰੀ ਗਏ ਆ ਨਾਲ ਕਿਉਂਕਿ ਜਿਹੜੀ ਸਾਡੀ ਦਿਹਾੜੀ ਰੋਟੀ ਹੋਈ ਉੱਥੇ ਚੈੱਕ ਕਰਾਉਣੀ ਹੈ ਅੱਜ ਸਿਹਤ ਇਤਨੀ ਜ਼ਿਆਦਾ ਖਰਾਬ ਵੀ ਪਤਾ ਨਹੀਂ ਕਿਆ ਕਿਆ ਸੀ ਕਿਆ ਨਹੀਂ ਹੋਲਾ ਕਿ ਕੱਲ੍ਹ ਸਫ਼ਰ ਜਿਹੜਾ ਕਰੀ ਹੈ ਉਸਨੇ ਵਜ੍ਹਾ ਸੀ ਮਾੜੀ ਸਿਹਤ ਦਿਲਾ ਬੜੀ ਜ਼ਿਆਦਾ ਖਰਾਬੀ ਸਾਰੇ ਜ਼ਿਆਦਾ ਇਹ ਆ ਕਿ ਲੱਗਿਆ ਇੱਧਰ ਦਾ ਇਤਨਾ ਡਾਡਾ ਕਿ ਮੋਟਰਸਾਈਕਲ ਸਾਰਾ ਸਫ਼ਰ ਸੀ ਅਤੇ ਜੰਪ ਲਾਉਣੇ ਗਏ ਤਾਂ ਇਲਾ ਕਾਫੀ ਜ਼ਿਆਦਾ ਸਿਹਤ ਖਰਾਬੀ ਪਹਿਲਾਂ ਚਲੋ ਮੈਂ ਆਇਆ ਸਾਂ ਹੁਣ ਗਈ ਸੀ ਲਾਸਾਂ ਫਿਰ ਉਸ ਤੋਂ ਬਾਅਦ ਹਾਲਤ ਤੱਕ ਨੇ ਸੋ ਰਾਤਾਂ ਨੇ ਕੱਪੜੇ ਲਏ ਵੇ ਬਾਲਾਂ ਦੀ ਹਾਲਤ ਕਾਫੀ ਖਰਾਬ ਹੋਈ ਵੀ ਹੁਣ ਇਹ ਜੁੱਸਾਂ ਕਾਰ ਵਾਪਸ ਅਤੇ ਗਈਆਂ ਲਾਈ ਤਾਂ ਫਿਰ ਤਿਆਰ ਸ਼ਿਆਰ ਉਸਾਂ ਫਿਰ ਤਕਰੀਬਨ ਘੰਟੇ ਘੰਟਾ ਹੀ ਜੁੰਮੇ ਨੂੰ ਤਿਆਰੀ ਕਰਸਾਂ ਫਿਰ ਸਾਰਾ ਕੀ ਅੱਗੇ ਸੂਰਤ ਹਾਲ ਦੱਸਾਂ ਕਿਆ ਵੀ ਹੈ ਫਾਈਨਲੀ ਭੈਣੋ ਤਾਂ ਪਰੋ ਤੱਕਣੇ ਸੋ ਤਿਆਰ ਹੋਈ ਗਈਆਂ ਜੁੰਮੇ ਵਾਸਤੇ ਕੱਪੜੇ ਛੱਪੜੇ ਚੇਂਜ ਕਰੀ ਕਹਿੰਦੇ ਸਫਿਆਣ ਸਾਹਿਬ ਨੇ ਇੰਤਜ਼ਾਰ ਏਡਾ ਜਿੰਨੇ ਸਫਿਆਣ ਸਾਹਿਬ ਨੇ ਜੁੜੇ ਤੁਸੀਂ ਦੱਸਣੇ ਆ ਕਬੂਤਰ ਏ ਕਿਉਂਕਿ ਉਹ ਇਸ ਦਫ਼ਰ ਇਕੱਠੇ ਜੁਸਾ ਨਾ ਤਾਂ ਕਬੂਤਰ ਫਿਰ ਜਿਹੜੀ ਦੱਸਣੇ ਆ ਜੁੜੀ ਦਾ ਕਿਆ ਸੁਰਤ ਵਾਲੀ ਕਬੂਤਰ ਚਲੋ ਦੱਸੋ ਨਾ ਪਹਿਲੇ ਤੱਕ ਉਧਰ ਕੁਸਾ ਦਬਾਏ ਲੈ ਲੈ ਇਹ ਉਧਰ ਕੁਸਾ ਦਬਾਏ ਨਾ ਦੋਨੇ ਆਈ ਗਏ ਆਏ ਰੱਖੇ ਉਹਦੇ ਲਾ ਕੇ ਮੈਂ ਤੱਕਣੇ ਉਸੋ ਇਹ ਤੁਹਾਨੂੰ ਦੱਸੀ ਉੜੇ ਥੇ ਪਰ ਮੈਂ ਘਰੋਂ ਆਉਣੇ ਬਕਰੀ ਵੇਚ ਜੇ ਇਹ ਬੋ ਇਹ ਸ਼ਰਾਰਤੀ ਬਕਰੀ ਆ ਜੀ ਤੱਕੀ ਦੇ ਬਾਕੀ ਸਾਰੀਆਂ ਨੀਚੇ ਸਾਡੂ ਜਿਹੜੀਆਂ ਇਹ ਅਪਰੂ ਜਾਣੀ ਤੀ ਜੁਲਨੇ ਤੁਸੀਂ ਪਹਿਲਾਂ ਦੱਸੀ ਹੋਣੀ ਉਹਨਾਂ ਕਬੂਤਰ ਅੱਜ ਸਿਹਤ ਇਤਨੀ ਜ਼ਿਆਦਾ ਖਰਾਬ ਜਿਸ ਨੂੰ ਅੰਦਾਜ਼ਾ ਨਹੀਂ ਲੱਕਾ ਹੀ ਦਾਦਾ ਅਸਲੇ ਗੱਲ ਠੰਡਾ ਲੈਣੀ ਆ ਰਹੀ ਹਾਂ ਲੱਕਾ ਦਾਦਾ ਚਲੋ ਜੁਲਨੇ ਤੁਸੀਂ ਕਬੂਤਰ ਦੱਸਣੇ ਆ ਤਾਂ ਫਿਰ ਅੱਗੇ ਵੀ ਤੁਸੀਂ ਦੱਸਣੇ ਕਿਹਾ ਫਿਰ ਤਾਂ ਸਾਰੇ ਤੋਂ ਪਹਿਲਾਂ ਜਨਾਬ ਵਾਲੀ ਤੱਕੋ ਗਰਮੀ ਵਿੱਚ ਰੈਸ਼ ਕਰੀ ਦੇ ਕਬੂਤਰ ਮਾਸ਼ਾ ਅੱਲਾ ਅਸਲੇ ਮੈਂ ਤੱਕਣਾ ਤਾਂ ਮੈਂ ਤੱਕੋ ਹਾਣੇ ਕਿਆ ਕੋਈ ਸੁਰਤ ਵਾਲੀ ਜਾਣੇ ਗੁਣੇ ਆਪਣੀ ਜਾ ਪਰ ਜਾਣੇ ਨਹੀਂ ਹੈ ਰੋਜ਼ ਇੱਥੋਂ ਲੱਭੜੀ ਤਾਂ ਖੰਨੇ ਪੈਣੇ ਆਪਣੀ ਜਾ ਪਿਆ ਤੱਕੋ ਪਹਿਲੇ ਮੈਂ ਇੱਥੇ ਇਹਨਾਂ ਠਿਕਾਉਣਾ ਬਣਾਇਆ ਸਾ ਕਬੂਤਰ ਪਿੰਡੀ ਪਿਆ ਤਾਂ ਕਿਤੇ ਐ ਤੱਕੋ ਪਹਿਲਾਂ ਤਾਂ ਪਰੋਸਰੀ ਗੱਲ ਇਸ ਤਰ੍ਹਾਂ ਆ ਕਿ ਮੈਂ ਜਿਹੜਾ ਇਹਨਾਂ ਨਾਲ ਠਿਕਾਉਣਾ ਬਣਾਇਆ ਸੀ ਨਾ ਤੁਸੀਂ ਦੱਸਿਆ ਤਾਂ ਪਿੱਛੇ ਵੀਡੀਓ ਉੱਥੇ ਦਿਹਾੜੀ ਨਹੀਂ ਜਾਣੇ ਆ ਰਾਤੀ ਫਿਰ ਪੌੜੀ ਦੇ ਡੱਕਣੇ ਪਿਣੇ ਆ ਪਰ ਇਹ ਆ ਕਿ ਲੈ ਇਸ ਵਕਤ ਤੱਕੀ ਨੂੰ ਸਾਰੇ ਆਏ ਗਏ ਇਹ ਬਰਾਂਦਾ ਜਿੱਥੇ ਮੈਂ ਇਹਨਾਂ ਨੇ ਚਾਹ ਬਣਾਈ ਵੀ ਆਪਣੀ ਸਾਈਡ ਤੋਂ ਤੱਕੀ ਸਕਣੇ ਹੋ ਇਹ ਲੈਣ ਪੂਰੀ ਮੈਂ ਤੱਕੀ ਪੂਰੀ ਤਾਂ ਨਹੀਂ ਸੀ ਤਕਰੀਬਨ ਇੱਥੇ ਜੀ ਅਸੀਂ ਫਿਰ ਇਹ ਜਾ ਛੋੜੀ ਨਾ ਤਾਂ ਮੁੜੀ ਇੱਧਰ ਗਿਆ ਇਹਨਾਂ ਨੇ ਚਾਹ ਬਣਾਈ ਸੀ ਫਿਰ ਮੈਂ ਕਿਹਾ ਸੀ ਇੱਥੇ ਪਾਰ ਸਰਦੀਆਂ ਆ ਗਈਆਂ ਉਹਨਾਂ ਦਿਹਾੜੀ ਇੱਥੇ ਆਉਣੇ ਆ ਅਤੇ ਰਾਤੀ ਉੱਧਰ ਖੰਨੇ ਪੈਣੇ ਆ ਇਹ ਜਾਣੇ ਤਾਂ ਨਹੀਂ ਹੈ ਬਾਕੀ ਇੱਕ ਦੋ ਜਿਹੜੀਆਂ ਪੇਟੀਆਂ ਹੁਣ ਤੱਕਣੇ ਤੋਂ ਲਈਆਂ ਵਾ ਇਹਨਾਂ ਵਿੱਚ ਇੱਕ ਏਜੰਡੇ ਦਿੱਤੇ ਉਹਨੇ ਹੁਣ ਲੇਟ ਵੀ ਹੋਣੇ ਪਿਓ ਜੁੰਮੇ ਨੇ ਸਾਡੂ ਵੀ ਕਿ ਬਾਅਦ ਅਸੀਂ ਸੀ ਤੁਸੀਂ ਜੁੰਮੇ ਜੁਲੇ ਹੋ ਅਸਲੀ ਮੈਂ ਤੱਕਣੇ ਸੀ ਸਵੇਰੇ ਨੂੰ ਤੱਕੀ ਕੋਣੀ ਸੀ ਮੈਂ ਜਦੋਂ ਤੱਕੀ ਜੁਣਾ ਜੁਣਿਆ ਜੁਣਿਆ ਕਿ ਸੁਰਤ ਵਾਲੀ ਆ ਅਤੇ ਇੱਕ ਜੁੰਮੇ ਵੀ ਥੋੜ੍ਹੇ ਲੇਟ ਹੋਏ ਹਾਂ ਕਿਉਂਕਿ ਸਫਿਆਣ ਸਾਹਿਬ ਨੇ ਇੰਤਜ਼ਾਰ ਹੋ ਰਿਹਾ ਉਹ ਅੱਛਣ ਦਾ ਜੁਲਾਂ ਵੈਸੇ ਤਾਂ ਇਨਸ਼ਾਅੱਲਾ ਪੁੱਛ ਜਾ ਤਕਰੀਬਨ 5-10 ਮਿੰਟਾਂ ਦਾ ਰਾਹ ਸਾਰਾ ਫਿਰ ਥੋੜ੍ਹਾ ਜਲਦੀ ਬੰਦੇ ਜਾਣਾ ਚਾਹੀਦਾ ਮੈਂ ਜਦੋਂ ਇਹਦੇ ਦੇਰੀ ਸਫਿਆਣ ਸਾਹਿਬ ਅੱਛੇ ਦਿਨ ਦੇਰੀ ਸੀ ਮੈਂ ਆਪਣੇ ਕਬੂਤਰ ਦੱਸੀ ਜੁੜੋ ਕਿ ਤੱਕੀ ਕਿਉਂ ਕਿਆ ਕੋਈ ਸੁਰਤ ਆ ਲਈ ਇਹ ਬੁਝਣਾ ਕੋਈ ਦੇਣ ਕਬੂਤਰ ਵੀ ਮਾੜੇ ਇਹ ਦਰਵਾਜ਼ਾ ਬੰਦ ਕਰੀ ਜਾ ਕੇ ਬੰਦ ਠੀਕ ਜੀ ਅਸੀਂ ਕਬੂਤਰ ਵੀ ਹੁਣ ਸ਼ਾਮੀ ਖੰਨੇ ਪਿਣੇ ਜਾਂ ਜੀ ਲੈਣੀ ਹੈ ਅਸਲ ਮੈਂ ਉਸ ਦਾਣੇ ਛਣੇ ਜਾਬਰੀ ਨੇ ਘੋਣਾ ਪਾਉਣਾ ਜਿੱਥੇ ਰੱਖੇ ਹੁਣ ਉਸ ਦਾਣੇ ਛਣੇ ਹੋਣੇ ਜਾਂ ਉਹਨੇ ਸਿਸਟਮ ਸ਼ੁਰੂ ਹੀ ਨਹੀਂ ਕੀਤਾ ਜਦ ਉੱਥੇ ਸ਼ੁਰੂ ਕੀਤਾ ਸਿਸਟਮ ਵਾਲਾ ਤੁਹਾਨੂੰ ਪਤਾ ਫਿਰ ਸਾਰਾ ਨਿਜ਼ਾਮ ਬਿਹਤਰ ਹੋ ਗਿਆ ਸੀ ਨਾ ਪਹਿਲਾਂ ਤਾਂ ਪਰੋ ਫਾਈਨਲ ਜੁੰਮਾ ਸ਼ੁਮਾ ਪੜੀ ਦਾ ਅਸਾਂ ਜਨਾਬ ਵਾਲੀ ਆਈ ਗਏ ਸੀ ਕਾਰ ਪਹਿਲਾਂ ਗਏ ਬਾਜ਼ਾਰ ਵੀ ਕੰਮ ਸੀ ਫਿਰ ਅਸਾਂ ਕਾਰ ਆਈ ਗਈਆਂ ਕਾਰ ਆਇਆ ਤਾਂ ਹੁਣ ਟਾਈਮ ਹੋ ਗਿਆ ਜਨਾਬ ਵਾਲੀ ਅਸਰ ਨਾ ਅਸਰ ਨੇ ਨਮਾਜ਼ ਪੜੀ ਆ ਤਾਂ ਹੁਣ ਜੇ ਰਿਹਾ ਖੰਨੇ ਵਾਸਤੇ ਕ੍ਰਿਕਟ ਮੈਂ ਚਲੋ ਵਿਲਾਗ ਦਾ ਨਾਲ ਸ਼ੁਰੂ ਕਰੀ ਗਏ ਹਾਂ ਬਾਕੀ ਜਿਹੜੇ ਮਾਮਲਾਤ ਹੋਏ ਉਸ ਨੇ ਦੱਸਣਾ ਜੀ ਤੁਹਾਨੂੰ ਜੁਲਨੇ ਜੁਲਨੇ ਕਿਆ ਸਿਸਟਮ ਆ ਅਸਲਾਮ ਵਾਲੇਕੁਮ ਤੇ ਆ ਕੇ ਹਾਲ ਆ ਫਿਰ ਠੀਕ ਹੀ ਨਾ ਠੀਕ ਆ ਹੋਰ ਕਿਆ ਨਵੀਆਂ ਤਾਜ਼ੀਆਂ ਹੋ ਕੁਦਰ ਫਿਰਨੇ ਹੋ ਕਿੱਕਰ ਕਪਿਆ ਲੈ ਹਲਾ ਕਾਰ ਜੁਲ ਕਿਹਾ ਮੌਸਮ ਆਇਲ ਹੈ ਬਿਹਤਰੀਨ ਜੀ ਬਿਹਤਰੀਨ ਹਲਾ ਇਹ ਜਵਾਨੀ ਠੀਕ ਸੀ ਜਾਂ ਉਮਰ ਠੀਕ ਹੀ ਜਵਾਨੀ ਜਵਾਨੀ ਹੈ ਨਾ ਹਲਾ
ਹੁਣ ਬਸ ਬਸ ਬੀਬੀ ਬਸ ਇਹ ਦੰਦ ਲਿਕ ਨਹੀਂ ਰਿਹਾ ਕਿਆ ਕਰ ਰਹੇ ਅੱਜ ਦੰਦ ਤੇਣ ਹੋ ਜਾ ਦੰਦ ਉਧਰ ਗਏ ਤਾਂ ਖਤਮ ਹੀ ਗਿਆ ਜਿੰਦਾਰੀ ਜਿੰਦਾਰੀ ਠੀਕ ਜੇ ਰਹੀ ਕੰਮ ਕਾਜ ਜ਼ਬਰਦਸਤ ਆ ਮਹਿੰਗਾਈ ਨਾ ਵਾਲੇ ਚਾਚਾ ਕਿਆ ਹਣੇ ਹੋ ਤਿਆ ਤਿਆ ਚਾਚਾ ਹੀ ਗਿਆ ਮੈਂ ਪਾਈ ਦਾ ਬਹੁਤ ਹੀ ਬਹੁਤ ਜ਼ਿਆਦਾ ਹੀ ਬਹੁਤ ਜ਼ਿਆਦਾ ਕਿਤਨੇ ਜ਼ਿਆਦਾ ਦਾ ਜੀ ਇਤਨੀ ਜ਼ਿਆਦਾ ਅਗਾ ਮੇਰਾ ਹਾਣੀ ਆਣੇ ਸੀ ਉਸ ਮੈਂ ਪਾਈ ਕੀਤੀ ਤੇ ਹੁਣ ਨਵਾਜ਼ ਸ਼ਰੀਫ ਸਾਹਿਬ ਦੇ ਇਹਨਾਂ ਦਾਦਾ ਮੈਂ ਪਾਈ ਸ਼ਬਾਸ਼ ਸ਼ਰੀਫ ਸਾਹਿਬ ਨਵਾਜ਼ ਸ਼ਰੀਫ ਸਾਹਿਬ ਹੋ ਲੈਂਡੇ ਜੀ ਚਲੋ ਆਦਾ ਨਾ ਆਹਾਂ ਤੇ ਲੈ ਕਿਕਰ ਕਿੰਦਾ ਦੇ ਹਾਂ ਕਿਤਨੇ ਨਾਲ ਕਿੰਦਾ ਦੇ ਇਹ 1200 ਬੜੀ ਗੱਲ ਲੱਗੜੀ ਅਗਰ ਸੋ ਕਿਕਰਾਣੀ ਕ ਪਾਈ ਦੇ ਜਿਹੜੀ ਇੱਕ ਪਾਈ ਨਿੱਕੇ ਇੱਥੇ ਮੀ ਨਹੀਂ ਪਤਾ ਮੈਂ ਉਧਰ ਗਿਆ ਹੁਣ ਆਹਾਂ ਕਾ ਵੀ ਸਟੋਰੀਆਂ ਹੀ ਹੋਰ ਹੋਰ ਵਾਲਾ ਮੌਸਮ ਆਣੇ ਵਾਲੇ ਨਾ ਕਿਆ ਹਣੇ ਗਰਮੀ ਵੀ ਗੁਣ ਸਰਦੀ ਵੀ ਗੁਣ ਦਰਮਿਆਨਾ ਦੇ ਮੌਸਮ ਮੌਸਮ ਠੀਕ ਹੋ ਗਿਆ ਜੀ ਭੈਣਾਂ ਦਾ ਭਰਾਓ ਫੈਨ ਤਾਂ ਇਹਨਾਂ ਨਾਲ ਗੱਲਾਂ ਛੱਲਾਂ ਕੀਤੀਆਂ ਥੋੜੀਆਂ ਜੀਆਂ ਰਾ ਅਸ਼ਨਾ ਪਿਆ ਸਾਂ ਜਾਣਾ ਪਿਆ ਸਾਂ ਅਸ਼ਨਾ ਕਹਿੰਦਾ ਮੈਂ ਜਾਣਾ ਪਿਆ ਸਾਂ ਕ੍ਰਿਕਟ ਖੇਡਣ ਸਾਂ ਤੁਹਾਡਾ ਤਾਂ ਮਿਲ ਗਏ ਲੱਗੀਆਂ ਬਣਾਉਣੇ ਸੀ ਤੁਹਾਡੀਆਂ ਗੱਲਾਂ ਬਾਤਾਂ ਹੋਈਆਂ ਇਹ ਗੱਲ ਮੈਂ ਤੁਹਾਨੂੰ ਜ਼ਰੂਰ ਬਾਸਾਂ ਕਿ ਜਨਾਬ ਵੈਸੇ ਵੀ ਆਣੇ ਹੋਣੇ ਕਿ ਲਾ ਤੁਹਾਨੂੰ ਮਕਾਨ ਬਣਾਉਣ ਸੀ ਆਪਣੇ ਸਾਰੇ ਸੀ ਪਹਿਲੇ ਕੰਮ ਕਰਨਾ ਚਾਹੀਦਾ ਕਿ ਆਪਣੇ ਪੜੋਸੀ ਵੀ ਤੱਕਣੇ ਚਾਹੀਦੇ ਆ ਕਿਸ ਲੈਣੇ ਅਗਰ ਤੁਹਾਡੇ ਪੜੋਸੀ ਸਹੀ ਹੈ ਚੰਗੇ ਬੰਦੇ ਹੈ ਤਾਂ ਬੰਦਾ ਸੋਹਾ ਇਸ ਵਜ੍ਹਾ ਅਸੀਂ ਬੋਲਾਂ ਕਿ ਅਲਹਮਦੁਲਿਲਾ ਸਾਡੇ ਪੜੋਸੀ ਜਿਹੜੇ ਸਾਡੇ ਘਰਾਣੇ ਅੱਗੇ ਪਿੱਛੇ ਇਤਨੇ ਨਿਆਇਤ ਹੀ ਅੱਛੇ ਬੰਦੇ ਹੈ ਹਕੀਕਤ ਮੈਂ ਤੁਸੀਂ ਬਾਸਾਂ ਕਿ ਅਲਹਮਦੁਲਿਲਾ ਮੈਂ ਆਪਣੇ ਪੜੋਸੀ ਨੇ ਬਹਿ ਸਕਣਾ ਕਿ ਸਾਡੇ ਜਿਹੜੇ ਵੀ ਹੈ ਬੜੇ ਨਿੱਕੇ ਜਿਹੜੇ ਵੀ ਹੈ ਮਤਲਬ ਬੱਚੇ ਤਾਂ ਬੱਚੇ ਹੀ ਹੈ ਉਹਨੇ ਵਾਲਿਆਂ ਦਾ ਨਵੇਂ ਬਾਣਾ ਬੱਚੇ ਵੀ ਅੱਛੇ ਹੋ ਸੁਣ ਇਨਸ਼ਾਅੱਲਾ ਜੇ ਬੜੇ ਅੱਛੇ ਹੋਣ ਤਾਂ ਨਿੱਕੇ ਵੀ ਅੱਛੇ ਹੋਣੇ ਅਲਹਮਦੁਲਿਲਾ ਸਾਡੇ ਨਾਲ ਆਪਣੇ ਬਹਿ ਸਕਣਾ ਹਾਂ ਮੈਂ ਅਤੇ ਜਾਂ ਆਪਣੇ ਫੈਮਿਲੀ ਨੇ ਬਹਿ ਸਕਣਾ ਸਾਡੇ ਨਾਲ ਅਲਹਮਦੁਲਿਲਾ ਸਾਡੇ ਸਾਰੇ ਤਕਰੀਬਨ ਜਿਹੜੇ ਪੜੋਸੀ ਹੈ ਬਾਜ਼ਾਰ ਤਾਂ ਖੁਦ ਮੈਂ ਇਹ ਤਜਰਬਾ ਕੀਤਾ ਵਾ ਕਿ ਨਿਆਇਤ ਅੱਛੇ ਬੰਦੇ ਆ ਕਾਟੀ ਬਾਦ ਜਿਸ ਤਰੀਕੇ ਨਾਲ ਮਰਜ਼ੀ ਮਾਮਲਾ ਹੋਇਆ ਬਾਕੀ ਮਿਲਣਾ ਜੁਲਣਾ ਤਾਂ ਕਿਹਾ ਸੀ ਤਕਰੀਬਨ ਮੈਂ ਵੀਡੀਓ ਵਿੱਚ ਗਾਹ ਗਾਹ ਕੋਈ ਨਾ ਕੋਈ ਬੰਦਾ ਆਉਣਾ ਹੋਣਾ ਪੜੋਸੀ ਆਪਣਾ ਲਾਜ਼ਮੀ ਅਛਣਾ ਹੋਣਾ ਕੋਈ ਨਾ ਕੋਈ ਅਲਹਮਦੁਲਿਲਾ ਸਾਰਿਆਂ ਨਾਲ ਤਲਕਾ ਅਤੇ ਅਲਹਮਦੁਲਿਲਾ ਲਾਣਾ ਬੜਾ ਬੜਾ ਕਰਮਾ ਠੀਕ ਹੈ ਇਹ ਆ ਕਿ ਮੈਂ ਇਮਾਨਦਾਰੀ ਨਾਲ ਗੱਲ ਬਣਾ ਕਿ ਕਈ ਬੰਦਿਆਂ ਨੇ ਮੈਂ ਤਾਂ ਕਿਹਾ ਕਿ ਪੜੋਸੀ ਜਿਹੜੇ ਹੋਣੇ ਨਰਾਜ਼ ਹੋਣੇ ਆਪਾਂ 'ਚ ਸਾਰਾ ਮਾਮਲਾਤ ਹੋਣੇ ਅਗਰ ਸੁਣਾ ਸੁਣੇ ਪੜੋਸੀ ਸੁਣੇ ਗੁਆਂਢੀ ਸੁਣਾ ਠੀਕ ਹੈ ਨਾ ਤਾਂ ਮੈਂ ਆਉਣਾ ਤਕਰੀਬਨ ਅੱਧੇ ਮਾਮਲਾਤ ਸੁਣੇ ਵੈਸੇ ਠੀਕ ਹੋ ਜਾਣੇ ਆ ਘਾਟੀਆਂ ਵਧੀਆਂ ਹੋਣੀਆਂ ਸਾਡੇ ਘਰਾਂ ਵਿੱਚ ਫੋਤੀਆਂ ਹੋਣੀਆਂ ਰਹੀਆਂ ਜਨਾਬ ਸਾਡੇ ਪੜੋਸੀ ਸਾਰੇ ਰਿਸ਼ਤੇਦਾਰ ਵੀ ਸੁਣੇ ਚੰਗੇ ਹੋਣੇ ਚਾਹੀਦੇ ਪੜੋਸੀ ਰਿਸ਼ਤੇਦਾਰ ਦਾ ਅਲਹਮਦੁਲਿਲਾ ਠੀਕ ਹੀ ਹੈ ਰਿਸ਼ਤੇਦਾਰ ਫਿਰ ਤਕਰੀਬਨ ਬੰਦਿਆਂ ਨਾਲ ਕੁਝ ਠੀਕ ਹੀ ਹੋਣੇ ਆ ਪਰ ਜਿਹੜੇ ਪੜੋਸੀ ਹੋਣੇ ਜ਼ਿਆਦਾਤਰ ਮਾਮਲਾਤ ਉਹਨਾਂ ਨਾਲ ਗੜਬੜ ਹੋ ਜਾਣੇ ਜ਼ਿਆਦਾਤਰ ਗੜਬੜ ਹੋਣੇ ਜਿਹੜੇ ਅੱਛੇ ਅਲਹਮਦੁਲਿਲਾ ਸਾਡੇ ਦਾ ਬੜੇ ਅੱਛੇ ਬੰਦੇ ਆ ਕਿਉਂਕਿ ਮੈਂ ਮਿਲੇ ਤਾਂ ਮੈਨੂੰ ਯਾਦ ਹੈਗੀ ਆ ਕਿ ਮੈਂ ਜਿਸ ਨਾਲ ਵੀ ਮਿਲਣਾ ਅਲਹਮਦੁਲਿਲਾ ਮਾੜਾ ਪੜੋਸੀ ਬਣਾਉਣਾ ਬੜੇ ਅੱਛੇ ਤਰੀਕੇ ਨਾਲ ਜਿੱਥੇ ਮਿਲਣੇ ਆ ਅਸਾਂ ਵੀ ਅੱਛੇ ਤਰੀਕੇ ਨਾਲ ਮਿਲਣੇ ਆ ਅਤੇ ਮੁੜੀ ਉਹ ਵੀ ਅੱਛੇ ਤਰੀਕੇ ਨਾਲ ਇਹ ਨਹੀਂ ਕਿ ਉਹ ਠੀਕ ਹੋਣ ਤੁਸੀਂ ਗਲਤ ਹੋ ਦਾ ਬੰਦਾ ਕਿਤਨੀ ਦੇਰ ਬਰਦਾਸ਼ਤ ਕਰਨਾ ਜੀ ਤੁਸੀਂ ਚਾਹੀਦੇ ਆ ਪਹਿਲੇ ਦੋ ਤਿੰਨ ਦਫਾ ਤੁਸੀਂ ਕੋਸ਼ਿਸ਼ ਕਰੋ ਹਰ ਬੰਦੇ ਜਿਸ ਨਾਲ ਬੰਦੇ ਨਾਲ ਮਿਲਣੇ ਹੋ ਤੁਸੀਂ ਕੋਸ਼ਿਸ਼ ਕਰੋ ਕਿ ਅਗਲਾ ਬੰਦਾ ਗਲਤ ਵੀ ਆ ਉਸ ਨੂੰ ਅੱਛੇ ਤਰੀਕੇ ਨਾਲ ਦੋ ਤਿੰਨ ਦਫਾ ਮਿਲੋ ਅਗਰ ਦੋ ਤਿੰਨ ਦਫਾ ਮਿਲਣੇ ਬਾਵਜੂਦ ਹੀ ਬੰਦਾ ਨੇ ਠੀਕ ਹੋਣਾ ਫਿਰ ਤੁਹਾਡੀ ਮਰਜ਼ੀ ਹੈ ਪਰ ਅਲਹਮਦੁਲਿਲਾ ਅਸਾਂ ਵੀ ਅੱਛੇ ਤਰੀਕੇ ਨਾਲ ਸਾਰਿਆਂ ਨਾਲ ਮਿਲਣੇ ਹਾਂ ਤਾਂ ਸਾਰੇ ਨਾਲ ਅੱਛੇ ਤਰੀਕੇ ਨਾਲ ਮਿਲਣੇ ਇਸ ਤਰ੍ਹਾਂ ਰਿਸ਼ਤੇ ਵੀ ਕਾਇਮ ਰਹਿਣੇ ਆ ਮਾਮਲਾ ਵੀ ਟੀਕੇ ਰਹਿਣੇ ਆ ਔਰ ਮਾਮਲਾ ਠੀਕ ਟੀਆ ਰਹਿਣਾ ਆ ਹਾਂ ਸਭ ਕੀ ਹਾਲ ਹੈ ਠੀਕ ਹੈ ਵੀਡੀਓ ਬਣਾ ਉਸ ਨੂੰ ਕਿੱਧਰ ਗਏ ਸੀ ਉਧਰ ਕਠਾਲ ਗਏ ਸੀ ਕਿਉਂ ਉਧਰ ਬਸ ਕੰਮ ਕਰ ਕੰਮ ਕਰ ਰਹੇ ਸੀ ਰਾਜ ਕਿੱਧਰ ਰੱਖਾ ਹੋਇਆ ਇਧਰ ਚਤਰਾਲ ਸੇ ਤਾਲੁਕ ਹੈ ਹਮਾਰਾ ਚਤਰਾਲ ਸੇ ਰਾਜ ਕਿੱਧਰ ਰੱਖਾ ਹੋਇਆ ਹੈ ਰਿਹਾਇਸ਼ ਉਧਰ ਸਮੋਰ ਮੇ ਅਗਰ ਸਮੋਰ ਮੇ ਕੰਮ ਠੀਕ ਜਾ ਰਿਹਾ ਹੈ ਅਲਹਮਦੁਲਿਲਾ ਅਲਹਮਦੁਲਿਲਾ ਕਿਵੇਂ ਲੋਕ ਹੈ ਇਧਰ ਕੇ ਬਹੁਤ ਅੱਛੇ ਹੈ ਬਹੁਤ ਅੱਛੇ ਬਹੁਤ ਨਾਈਸ ਬਹੁਤ ਜਜ਼ਾਕੱਲਾ ਜੀ ਠੀਕ ਹੈ ਠੀਕ ਹੈ ਜਜ਼ਾਕੱਲਾ ਜੀ ਭੈਣੋ ਦਾ ਬ੍ਰੋ ਫਾਈਨਲ ਕ੍ਰਿਕਟ ਸ਼ਿਕਰ ਖੇੜੀ ਨਾ ਤੇ ਹੁਣ ਜੇ ਰਿਆ ਘਰ ਤਕਰੀਬਨ ਜੇ ਮਰ ਮੇ ਦੋਣਾ ਨਹੀਂ ਆ ਜਲਦੀ ਉੱਠੀ ਆ ਕਿਉਂਕਿ ਮੈਚ ਥੋੜੇ ਜਿਹੇ ਦੋ ਮੈਚ ਖੇੜੇ ਆ ਫਿਰ ਬਸ ਕਰੀ ਗਏ ਆ ਹੁਣ ਭਾਈ ਦਨਾਨ ਸੇ ਮੈਂ ਚਲੋ ਮਿਲਾ ਹੀ ਛੋੜੋ ਮੈਂ ਹੁਣ ਉੱਠੀ ਆ ਕ੍ਰਿਕਟ ਵਾਲੀ ਵੀਡੀਓ ਬਣਾ ਮੈਂ ਆਪਣੀ ਬਣਾਈ ਮੈਂ ਚਲੋ ਛੋੜੋ ਜੀ ਕ੍ਰਿਕਟ ਵਾਲੀ ਵੀਡੀਓ ਭੁੱਲਾਂ ਵੀ ਜਾਣੀ ਮੈਂ ਕੋਸ਼ਿਸ਼ ਇਹ ਹੋਣੀ ਕਿ 7-8 ਮਿੰਟ 9-10 ਮਿੰਟ ਜੀਆਂ ਵੀਡੀਓ ਰੱਖਿਆ ਕਰਾਂ ਸ਼ਾਰਟ ਵੀਡੀਓ ਠੀਕ ਰਹਿਣੀ ਆ ਤੱਕਣ ਵੀ ਪੂਰੀ ਜਾਣੀ ਹੈ ਬਾਕੀ ਨਾ ਸਾਹ ਜਿਹੜੀ ਜਾਣਾ ਅਸਲੀ ਪਤਾ ਨਹੀਂ ਕਿਆ ਵਜ੍ਹਾ ਆ ਜੀ ਕ੍ਰਿਕਟ ਹੀ ਖੇਡਣੇ ਰਿਹਾ ਇਸ ਵਜ੍ਹਾ ਦੋਨੇ ਮੈਂ ਬੋਲਣਾ ਸਾ ਕਿ ਲਾਜ਼ਮੀ ਚੈਨਲ ਸਬਸਕ੍ਰਾਈਬ ਕਰਿਆ ਅਤੇ ਵੀਡੀਓ ਕੀ ਲਾਜ਼ਮੀ ਸ਼ੇਅਰ ਕਰਿਆ ਹੁਣ ਤੋਂ ਜ਼ਿਆਦਾ ਚੈਨਲ ਇਨਸ਼ਾਅੱਲਾ ਜ਼ਿਆਦਾ ਅਗਲੀ ਵੀਡੀਓ ਮਕਾ ਤੁਸੀਂ ਆਪਣੇ ਦੁਆ ਯਾਦ ਰੱਖੋ ਅੱਲਾ ਸੁਣੇ ਨੇ ਵਾਲਾ